chemical reactions and equations. So what are chemical equations? ठीक है, so ਅਸੀਂ activity 1.1 ਨੂੰ ਲਿਖਿਆ, ਸੋ ਇਹਨੂੰ ਕਿੱਦਾਂ ਲਿਖ ਸਕਦੇ ਹਾਂ? When a magnesium ribbon is burnt in oxygen, it gets converted to magnesium oxide. This description of a chemical reaction in a sentence form is quite long. It can be written in a shorter form. The simplest way to do this is to write it in the form of a word equation. ठीक है, ਕੀ ਕਹਿ ਰਿਹਾ ਹੈ ਕਿ ਜਿਹੜੀ ਸਾਡੀ ਐਕਟੀਵਿਟੀ 1.1 'ਚ ਉਹਨੂੰ ਅਸੀਂ ਇੱਕ ਸੈਂਟੈਂਸ ਫੋਰਮ 'ਚ ਲਿਖ ਸਕਦੇ ਹਾਂ, ਪਰ ਇਹ ਡਿਸਕ੍ਰਿਪਸ਼ਨ ਕਾਫੀ ਲੰਬੀ ਹੋ ਜਾਂਦੀ ਹੈ, ਇਸ ਕਰਕੇ ਅਸੀਂ ਇਹਨੂੰ ਸਿੰਪਲੈਸਟ ਵੇ ਜਿਹੜਾ ਹੈਗਾ ਹੈ ਰਾਈਟ ਇਨ ਅ ਵਰਡ ਇਕੁਏਸ਼ਨ. ਵਰਡ ਇਕੁਏਸ਼ਨ ਕਿੱਦਾਂ ਹੋਈ? ਮੈਗਨੀਸ਼ੀਅਮ ਪਲੱਸ ਆਕਸੀਜਨ ਗਿਵਸ ਮੈਗਨੀਸ਼ੀਅਮ ਆਕਸਾਈਡ. ਠੀਕ ਹੈ, ਨੈਕਸਟ ਪੈਰੇ ਵਿੱਚ ਉਹਨਾਂ ਨੇ ਲਿਖਿਆ ਹੈ ਦ ਸਬਸਟਾਂਸਿਸ ਦੈਟ ਅੰਡਰਗੋ ਕੈਮੀਕਲ ਚੇਂਜ. ਠੀਕ ਹੈ, ਜਿਹੜੇ ਕੈਮੀਕਲ ਚੇਂਜ ਜਿਹੜੇ ਚੇਂਜ ਹੋਏ ਨੇ ਉਹਨਾਂ ਨੂੰ ਅਸੀਂ ਕੀ ਕਹਿੰਦੇ ਹਾਂ? ਰਿਐਕਟੈਂਟਸ. ਅਤੇ ਜਿਹੜਾ ਨਵਾਂ ਸਬਸਟਾਂਸ ਬਣਿਆ ਦ ਨਿਊ ਸਬਸਟਾਂਸ ਫੋਰਮਡ, ਠੀਕ ਹੈ, ਡਿਊਰਿੰਗ ਦ ਰਿਐਕਸ਼ਨ ਇਜ਼ ਨੋਨ ਐਜ਼ ਅ ਪ੍ਰੋਡਕਟ. ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵਾ ਕਿ ਕਿੱਦਾਂ ਸ਼ੋ ਕਰਦੇ ਹਾਂ? ਇੱਕ ਐਰੋ ਵਿੱਚ ਬਣਿਆ ਹੁੰਦਾ, ਠੀਕ ਹੈ, ਤੁਸੀਂ ਦੇਖ ਹੀ ਸਕਦੇ ਹੋ. ਅਤੇ ਹੋਰ ਕਹਿ ਰਹੇ ਨੇ ਕਿ ਲੈਫਟ ਸਾਈਡ 'ਤੇ ਰਿਐਕਟੈਂਟਸ ਹੁੰਦੇ ਨੇ, ਉਹਨਾਂ ਵਿੱਚ ਪਲੱਸ ਸਾਈਨ ਹੁੰਦਾ, ਠੀਕ ਹੈ, ਅਤੇ ਰਾਈਟ ਸਾਈਡ 'ਤੇ ਪ੍ਰੋਡਕਟਸ ਹੁੰਦੇ ਨੇ, ਉਹਨਾਂ ਵਿੱਚ ਵੀ ਪਲੱਸ ਸਾਈਨ ਹੁੰਦਾ, ਠੀਕ ਹੈ. ਉਸ ਤੋਂ ਬਾਅਦ ਆ ਜਾਂਦੇ ਹਾਂ ਅੱਗੇ ਆ ਜਾਂਦਾ ਵਾ ਰਾਈਟਿੰਗ ਅ ਕੈਮੀਕਲ ਇਕੁਏਸ਼ਨ. ਠੀਕ ਹੈ, ਹੁਣ ਵਰਡ ਇਕੁਏਸ਼ਨ ਐ ਸੀਗੀ, ਕੈਮੀਕਲ ਇਕੁਏਸ਼ਨ ਹੋਰ ਚੀਜ਼ ਹੈ. ਕੈਮੀਕਲ ਇਕੁਏਸ਼ਨ ਹੈ ਜਦੋਂ ਅਸੀਂ ਇਸ ਵਰਡ ਇਕੁਏਸ਼ਨ ਵਿੱਚ ਵਰਡਸ ਦੀ ਜਗ੍ਹਾ ਕੈਮੀਕਲ ਫਾਰਮੂਲੇ ਯੂਜ਼ ਕਰੀਏ. ਠੀਕ ਹੈ, ਉਹਨਾਂ ਨੇ ਕਿਹਾ ਵਾ ਕਿ ਅਸੀਂ ਇਹਨੂੰ ਹੋਰ ਯੂਜ਼ਫੁਲ ਬਣਾ ਸਕਦੇ ਹਾਂ ਵਰਡਸ ਦੀ ਜਗ੍ਹਾ ਕੈਮੀਕਲ ਫਾਰਮੂਲੇ ਯੂਜ਼ ਕਰਕੇ, ਸਿੰਬਲਸ ਯੂਜ਼ ਕਰਕੇ. ਸੋ ਉਹਨਾਂ ਨੇ ਇੱਥੇ ਸਿੰਬਲ ਯੂਜ਼ ਕਰਤੇ Mg+O2 gives MgO. ਠੀਕ ਹੈ, ਹੁਣ ਇੱਥੇ ਇੱਕ ਕੰਸੈਪਟ ਆਉਂਦਾ ਵਾ ਬੈਲੈਂਸਿੰਗ ਕੈਮੀਕਲ ਇਕੁਏਸ਼ਨਸ ਦਾ. ਠੀਕ ਹੈ, ਹੁਣ ਤੁਸੀਂ ਵੇਖ ਰਹੇ ਹੋਵੋਗੇ ਜੇ ਤੁਸੀਂ ਲਾਅ ਆਫ ਕੰਜ਼ਰਵੇਸ਼ਨ ਆਫ ਮਾਸ ਪੜ੍ਹਿਆ ਹੋਵੇ ਇਨ ਯਰ ਪ੍ਰੀਵੀਅਸ ਕਲਾਸਿਸ, ਸੋ ਉਸ ਦੇ ਅਕੋਰਡਿੰਗ ਕੀ ਹੈ ਕਿ ਮਾਸ ਕੈਨ ਨੀਦਰ ਬੀ ਕ੍ਰੀਏਟਡ ਨੋਰ ਬੀ ਡਿਸਟਰੋਇਡ. ਠੀਕ ਹੈ, ਹੁਣ ਇੱਥੇ ਵੇਖੋ ਇੱਧਰ ਮੈਗਨੀਸ਼ੀਅਮ ਦਾ ਇੱਕ ਐਟਮ ਸੀਗਾ, ਉੱਧਰ ਵੀ ਇੱਕ ਹੈ, ਇੱਧਰ ਆਕਸੀਜਨ ਦੇ ਦੋ ਹੈ ਪਰ ਉੱਧਰ ਇੱਕੋ ਹੀ ਹੈ. ਸੋ ਇਹਦਾ ਮਤਲਬ ਮਾਸ ਇੱਧਰ ਡਿਸਟਰੋਏ ਹੋ ਰਿਹਾ, ਪਰ ਇੱਦਾਂ ਨਹੀਂ ਹੋ ਸਕਦਾ, ਇਸ ਕਰਕੇ ਅਸੀਂ ਇਹਨੂੰ ਬੈਲੈਂਸ ਕਰਦੇ ਹਾਂ. ਠੀਕ ਹੈ, ਹੁਣ ਕਹਿੰਦੇ ਆ ਕਿ ਜੇ ਅਤੇ LHS ਅਤੇ RHS ਵਾਲੀ ਸਾਈਡ ਦੋਨੋਂ ਸਾਈਡ ਜਿਹੜੇ ਸੇਮ ਹੋਣ ਨੰਬਰ ਆਫ ਐਟਮਸ, ਫਿਰ ਉਹ ਬੈਲੈਂਸਡ ਹੈ, ਅਤੇ ਜੇ ਨਹੀਂ ਤਾਂ ਅਸੀਂ ਉਹਨੂੰ ਅਨਬੈਲੈਂਸਡ ਕਹਿੰਦੇ ਹਾਂ. ਅਤੇ ਅਸੀਂ ਇਹੋ ਜਿਹੀ ਕੈਮੀਕਲ ਇਕੁਏਸ਼ਨ ਨੂੰ ਸਕੈਲਟਲ ਕੈਮੀਕਲ ਇਕੁਏਸ਼ਨ ਕਹਿੰਦੇ ਹਾਂ. ਸੋ ਸਕੈਲਟਲ ਇਸ ਲਈ ਕਹਿੰਦੇ ਹਾਂ ਬਿਕੋਜ਼ ਸਕੈਲਟਲ ਦਾ ਮਤਲਬ ਕੀ ਹੁੰਦਾ ਹੈ? ਸਕੈਲਟਨ ਦਾ ਤੁਹਾਨੂੰ ਪਤਾ ਹੈ, ਠੀਕ ਹੈ, ਬੋਨਸ ਦਾ, ਤੁਹਾਡਾ ਬੋਨਸ ਦਾ ਸਕੈਲਟਨ ਜਿਹੜਾ ਹੁੰਦਾ ਹਿਊਮਨ ਬੋਡੀ ਦਾ. ਜੇ ਅਸੀਂ ਹਿਊਮਨ ਬੋਡੀ ਵਿੱਚ ਇਕੱਲਾ ਸਕੈਲਟਨ ਲਈਏ ਫਿਰ ਤਾਂ ਸਾਡੀ ਬੋਡੀ ਅਧੂਰੀ ਰਹਿ ਜਾਂਦੀ ਹੈ, ਇਸ ਕਰਕੇ ਅਸੀਂ ਇਹਨੂੰ ਸਕੈਲਟਲ ਕੈਮੀਕਲ ਇਕੁਏਸ਼ਨ ਕਹਿੰਦੇ ਹਾਂ, ਜਿਹੜੀ ਇਕੁਏਸ਼ਨ ਅਨਬੈਲੈਂਸਡ ਹੋਵੇ. ਸੋ ਅਸੀਂ ਇਹਨਾਂ ਨੂੰ ਹੁਣ ਬੈਲੈਂਸ ਕਿੱਦਾਂ ਕਰਦੇ ਹਾਂ? ਠੀਕ ਹੈ, ਸੋ ਇਹਨਾਂ ਨੇ ਉਹੀ ਅੱਗੇ ਲਾਅ ਆਫ ਕੰਜ਼ਰਵੇਸ਼ਨ ਆਫ ਮਾਸ ਦੀ ਗੱਲ ਕੀਤੀ ਗਈ ਹੈ. ਠੀਕ ਹੈ, ਸੋ ਅਸੀਂ ਕੈਮੀਕਲ ਰਿਐਕਸ਼ਨ ਦੀ ਗੱਲ ਕਰੀਏ, ਮਤਲਬ ਇਹਦੇ ਕੇਸ ਵਿੱਚ ਇਹਦਾ ਮਤਲਬ ਹੁੰਦਾ ਕਿ ਦ ਮਾਸ ਆਫ ਰਿਐਕਟੈਂਟਸ ਸ਼ੁੱਡ ਬੀ ਇਕੁਅਲ ਟੂ ਦ ਮਾਸ ਆਫ ਪ੍ਰੋਡਕਟਸ ਇਨ ਅ ਕੈਮੀਕਲ ਰਿਐਕਸ਼ਨ. ਠੀਕ ਹੈ, ਸੋ ਮਤਲਬ ਨੰਬਰ ਆਫ, ਜੇ ਅਸੀਂ ਅਦਰ ਵਰਡਸ ਵਿੱਚ ਗੱਲ ਕਰੀਏ ਦ ਨੰਬਰ ਆਫ ਐਟਮਸ ਆਫ ਈਚ ਐਲੀਮੈਂਟ ਰਿਮੇਨਸ ਦ ਸੇਮ before and after a chemical reaction. okay so मतलब same होने चाहिए है. so ਹੁਣ ਅਸੀਂ ਇੱਕ ਇਕੁਏਸ਼ਨ ਲਿਖਦੇ ਹਾਂ 1.3 ਦੀ, ਜ਼ਿੰਕ ਪਲੱਸ ਸਲਫਿਊਰਿਕ ਐਸਿਡ ਗਿਵਸ ਜ਼ਿੰਕ ਸਲਫੇਟ ਪਲੱਸ ਹਾਈਡਰੋਜਨ. ਠੀਕ ਹੈ, ਮੈਂ ਤੁਹਾਨੂੰ ਪਹਿਲਾਂ ਵੀ ਲਿਖਵਾਈ ਸੀ, ਇਹ ਇਕੁਏਸ਼ਨ ਹੈ. ਸੋ ਅਸੀਂ ਇਹਦਾ ਨੰਬਰ ਆਫ ਐਟਮਸ ਲਿਖੀਏ, ਇੱਧਰ Zn ਇੱਕ ਹੈ, ਇੱਧਰ ਵੀ ਇੱਕ ਹੈ, ਇੱਧਰ H2 ਹੈ, ਇੱਧਰ ਵੀ 2 ਹੈ, ਇੱਧਰ S1 ਹੈ, S1 ਹੈ, O4 ਹੈ, O4 ਹੈ, ਮਤਲਬ ਸੇਮ ਨੰਬਰ ਆਫ ਐਟਮਸ ਹੈਗੇ ਆ. ਮਤਲਬ ਇਹ ਸਾਡੀ ਕੀ ਹੋਈ? ਇਟਸ ਅ ਬੈਲੈਂਸਡ ਕੈਮੀਕਲ ਇਕੁਏਸ਼ਨ. ਠੀਕ ਹੈ, ਹੁਣ ਅਸੀਂ ਅੱਗੇ ਆਉਂਦੇ ਹਾਂ ਕਿ ਜੇ ਅਸੀਂ ਇਹ ਵਾਲੀ ਇਕੁਏਸ਼ਨ ਦੀ ਗੱਲ ਕਰੀਏ, ਠੀਕ ਹੈ, ਵੈਨ ਆਇਰਨ ਰਿਐਕਟਸ ਵਿਦ ਵਾਟਰ. ਠੀਕ ਹੈ, Fe ਆਇਰਨ ਦਾ ਸਿੰਬਲ ਹੁੰਦਾ ਹੈ, H2O ਵਾਟਰ. ਵੈਨ ਆਇਰਨ ਰਿਐਕਟਸ ਵਿਦ ਵਾਟਰ ਕੀ ਪ੍ਰੋਡਿਊਸ ਕਰਦਾ ਹੈ? ferric oxide Fe3O4 plus hydrogen. ठीक है,
ਸੋ ਇਹਦੇ ਅਸੀਂ ਵੇਖੀਏ ਨੰਬਰ ਆਫ ਐਟਮਸ, ਸੋ ਦੇ ਆਰ ਨॉट ਇਕੁਅਲ, ਠੀਕ ਹੈ। ਸੋ ਸਭ ਤੋਂ ਪਹਿਲਾਂ ਜਿਵੇਂ ਅਸੀਂ ਇਕੁਏਸ਼ਨ ਲਿੱਤੀ ਹੈ, ਠੀਕ ਹੈ, ਬਾਕਸਿਸ ਡਰਾ ਕਰਨ ਲਈ ਕਹਿ ਰਹੇ, ਬਟ ਜੇ ਤੁਸੀਂ ਸਿੰਪਲੀ ਕਰਨਾ ਹੈ ਨਾ, ਕਿਉਂਕਿ ਇਸ ਵਾਰ MCQ ਟਾਈਪ ਹੈ ਅਤੇ ਉਹਦੇ ਲਈ ਮਤਲਬ ਇੰਨਾ ਜ਼ਰੂਰੀ ਨਹੀਂ ਹੈ, ਉਹਦੇ ਲਈ ਤੁਸੀਂ ਸਿੰਪਲੀ ਕਰ ਸਕਦੇ ਹੋ, ਠੀਕ ਹੈ। ਸੋ ਠੀਕ ਹੈ, ਇਹਦੇ ਵਿੱਚ ਉਹਨਾਂ ਨੇ ਬਸ ਨੰਬਰ ਆਫ ਐਟਮਸ ਲਿਖੇ ਹੈ ਹਰ ਐਲੀਮੈਂਟ ਦੇ, ਠੀਕ ਹੈ, ਠੀਕ ਹੈ। ਬਾਅਦ 'ਚ ਉਹਨਾਂ ਨੇ ਕਿਹਾ ਵਾ ਕਿ ਫਿਰ ਤੁਸੀਂ ਵੇਖੋ ਕਿ ਜਿਵੇਂ ਇਹਨਾਂ ਨੇ ਐਗਜ਼ਾਮਿਨ ਕੀਤੇ ਆ ਨਾ ਕਿਹੜੇ ਕਿਹੜੇ ਲਿਖੇ ਹੋਏ ਆ, ਸੋ ਇੱਥੇ ਉਹਨਾਂ ਨੇ ਵੇਖਿਆ ਹੈ, ਇੱਥੇ 3 ਹੈ, ਇੱਥੇ 1 ਹੈ, ਇੱਥੇ 2 ਹੈ, ਇੱਥੇ 2 ਹੈ, ਇੱਥੇ 4 ਹੈ, ਇੱਥੇ 1 ਹੈ, ਠੀਕ ਹੈ। ਇਹਨੂੰ ਕੀਤਾ, ਇਹਨੂੰ 3 ਨਾਲ ਮਲਟੀਪਲਾਈ ਕਰਤਾ, ਇਹਨੂੰ 4 ਨਾਲ ਮਲਟੀਪਲਾਈ ਕਰਤਾ, ਠੀਕ ਹੈ। ਬਸ ਆਹੀ ਨੈਕਸਟ ਸਟੈਪ ਵਿੱਚ ਹੈਗਾ, ਇਹਨੂੰ ਉਹਨਾਂ ਨੇ ਮਤਲਬ 4 ਨਾਲ ਮਲਟੀਪਲਾਈ ਕਰਤਾ, ਇਹਨੂੰ ਮਤਲਬ ਇੱਦਾਂ ਕਰਤਾ ਨਾ, ਜਿਵੇਂ ਤੁਸੀਂ ਵੇਖ ਸਕਦੇ ਹੋ ਕਿ ਇਨੀਸ਼ੀਅਲ ਲਿਖਿਆ ਇਕੁਏਸ਼ਨ ਸੀਗੀ Fe plus H2O gives, ਮੈਂ ਇੱਥੇ ਲਿਖ ਰਹੀ ਹਾਂ Fe3O4 plus H2, ਠੀਕ ਹੈ। ਕਰਦੇ ਹੁਣ ਬੱਤੀ ਬੰਦ, H2 ਸੇਮ ਸੀਗਾ, ਉਹ ਇੱਥੇ 1 ਹੈ, ਇੱਥੇ 4 ਹੈ, ਇਹਨੂੰ 4 ਨਾਲ ਮਲਟੀਪਲਾਈ ਕਰਤਾ, ਹੁਣ H2 ਇੱਥੇ ਹੋ ਗਏ ਨੇ 8, ਠੀਕ ਹੈ, 4 2 8, ਇੱਥੇ ਹੁਣ 2 ਨੇ, ਇਹਨੂੰ ਵੀ 4 ਨਾਲ ਮਲਟੀਪਲਾਈ ਕਰਤਾ, ਫਿਰ 3 ਇੱਥੇ Fe3 ਹੈ, ਇੱਥੇ 1 ਹੈ, ਇਹਨੂੰ 3 ਨਾਲ ਮਲਟੀਪਲਾਈ ਕਰਤਾ, ਇਕੁਏਸ਼ਨ ਬੈਲੈਂਸ ਹੋ ਗਈ, ਸਿੰਪਲ ਹੈ, ਬਸ ਉਹਨਾਂ ਨੇ ਥੋੜ੍ਹੇ ਸਟੈਪਸ ਗਿਵਨ ਕਰਵਾਏ ਨੇ, ਠੀਕ ਹੈ। ਆ ਵੇਖੋ ਪਹਿਲਾਂ ਉਹਨਾਂ ਨੇ ਉਹ ਬੈਲੈਂਸ ਕੀਤਾ, ਫਿਰ Fe, ਫਿਰ ਮਤਲਬ ਪਹਿਲਾਂ Fe ਬੈਲੈਂਸ ਕੀਤਾ ਹੈ, ਠੀਕ ਹੈ, ਮਤਲਬ ਇੱਦਾਂ ਸਿੰਪਲੀ ਬੈਲੈਂਸ ਕੀਤਾ, ਹੋਰ ਕੁਛ ਨਹੀਂ ਕੀਤਾ। ਸੋ ਬਾਅਦ 'ਚ ਐਂਡ 'ਤੇ ਦੇਖ ਲਓ, ਸੋ ਆਹ ਦੇਖੋ ਸਾਡੀ ਮਤਲਬ ਆ ਗਈ ਹੈ ਇਕੁਏਸ਼ਨ 3Fe plus 4H2 gives Fe3O4 plus 4H2, ਠੀਕ ਹੈ। ਸੋ ਅੱਗੇ ਉਹਨਾਂ ਨੇ ਲਿਖਿਆ ਹੈ ਕਿ ਹੁਣ ਨੰਬਰ ਆਫ ਐਟਮਸ ਜਿਹੜੇ ਆ ਉਹ ਦੋਨਾਂ ਸਾਈਡ ਸੇ ਇਕੁਅਲ ਹੈ। ਹੁਣ ਇਹ ਇਕੁਏਸ਼ਨ ਕੀ ਹੈ, ਬੈਲੈਂਸਡ ਹੋ ਗਈ ਹੈ, ਠੀਕ ਹੈ। ਇਸ ਮੈਥਡ ਨੂੰ ਅਸੀਂ ਕਹਿੰਦੇ ਹਾਂ ਹਿਟ ਐਂਡ ਟਰਾਇਲ ਮੈਥਡ, ਠੀਕ ਹੈ, ਕਿਉਂਕਿ ਅਸੀਂ ਟਰਾਇਲਸ ਕਰ ਰਹੇ ਹਾਂ ਟੂ ਮੇਕ ਦ ਸਮੋਲੈਸਟ ਹੋਲ ਨੰਬਰ ਕੋਫੀਸ਼ੀਐਂਟ, ਠੀਕ ਹੈ, to make the equation balanced by using the smallest whole number coefficient. So this method is known as a hit and trial method, ठीक है। Next is writing symbols of physical states. ਹੁਣ ਇੱਕ equation ਨੂੰ ਹੋਰ effective ਬਣਾਉਣ ਵਾਸਤੇ, ਠੀਕ ਹੈ, ਅਸੀਂ ਉਹਨਾਂ ਦੇ ਸਿੰਬਲਸ ਵੀ ਲਿਖ ਸਕਦੇ ਹਾਂ, ਠੀਕ ਹੈ। ਅਸੀਂ ਇਹ ਵੀ ਲਿਖ ਸਕਦੇ ਹਾਂ ਕਿ Fe ਜਿਹੜਾ ਸੀ ਲਿਆ ਉਹ ਕਿਹੜੀ ਸਟੇਟ 'ਚ ਹੈ, H2O ਕਿਹੜੀ ਸਟੇਟ 'ਚ ਹੈ, Fe3O4 ਕਿਹੜੀ ਸਟੇਟ 'ਚ ਹੈ, ਠੀਕ ਹੈ, ਅਤੇ ਫਿਰ ਜਿਹੜਾ ਪ੍ਰੋਡਕਟ ਫਾਰਮ ਹੋਇਆ ਉਹ ਕਿਹੜੀ ਸਟੇਟ 'ਚ ਹੈ, ਠੀਕ ਹੈ। ਸੋ ਇਹਦੇ ਵਿੱਚ ਉਹਨਾਂ ਨੇ ਇਹ ਲਿਖਿਆ ਟੂ ਮੇਕ ਦ ਕੈਮੀਕਲ ਇਕੁਏਸ਼ਨ ਮੋਰ ਇਨਫੋਰਮੇਟਿਵ, the physical states of the reactants and products are mentioned along with their chemical formulae. The gaseous, liquid, aqueous and solid states of reactants and products are represented by the notations G for gases, ठीक है, ब्रैकेट च पैंदा है L for liquids, AQ for aqueous, aqueous means a solution in water, ठीक है, and S for solids. So word aqueous is written if the reactant or product is present in a solution of water. So here उन्होंने लिखता है कि Fe solid state च है, H2O gaseous च है, Fe3O4 solid ਤੇ H2 gas, ठीक है। ਉਸ ਤੋਂ ਬਾਅਦ ਉਹਨਾਂ ਨੇ, ਠੀਕ ਹੈ, ਸੋ ਇਹਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਇਹਦੇ ਉੱਪਰ ਵੀ ਕੁਐਸਚਨ ਆ ਸਕਦਾ ਹੈ ਕਿ ਜਿਹੜਾ ਅਸੀਂ Fe ਜਦੋਂ H2O ਨਾਲ ਰਿਐਕਟ ਕਰਦਾ ਹੈ ਉਹ ਐਕਚੁਅਲੀ ਵਾਟਰ ਨਾਲ ਨਹੀਂ ਰਿਐਕਟ ਕਰਦਾ, ਇਟ ਰਿਐਕਟਸ ਵਿਦ ਸਟੀਮ, ਠੀਕ ਹੈ, ਇਨ ਦਾ ਫਾਰਮ ਆਫ ਸਟੀਮ, ਠੀਕ ਹੈ। ਸੋ ਹੁਣ ਅਸੀਂ ਜਿਹੜੇ ਆ ਜੇ ਰਿਐਕਸ਼ਨਸ ਕੰਡੀਸ਼ਨਸ ਲਿਖਣੀਆਂ ਹੋਣ ਜਿਵੇਂ ਟੈਂਪਰੇਚਰ, ਪ੍ਰੈਸ਼ਰ, ਠੀਕ ਹੈ, ਉਹ ਮਤਲਬ ਕੈਟਾਇਲਿਸਟ, ਉਹ ਸਾਰੇ ਐਰੋ ਦੇ ਉੱਪਰ ਥੱਲੇ ਲਿਖੇ ਦਿੰਦੇ ਨੇ। ਇੱਥੇ ਵੇਖੋ ਟੈਂਪਰੇਚਰ ਲਿਖਿਆ ਹੋਇਆ, ਇਹ ਗਿਵਨ ਹੈ ਮਤਲਬ ਕਾਰਬਨ ਮੋਨੋਆਕਸਾਈਡ ਪਲੱਸ ਹਾਈਡਰੋਜਨ ਦੀ ਰਿਐਕਸ਼ਨ, so it forms CH3OH, it's a liquid 340 atm ਤੇ, so CO2 plus H2
नेक्स्ट उन्होंने मतलब एग्जांपल्स देते हैं ए फोटोसिंथेसिस एग्जांपल देते हैं जिहदे विच सनलाइट ते क्लोरोफिल यूज हो रही है एंड भी एरो ऊपर लिखा हुआ है ठीक है। तो बस यही गिवन है। फिर कुछ क्वेश्चंस आ जाते हैं। फर्स्ट क्वेश्चन व्हाई मैग्नीशियम रिबन बी क्लीन बिफोर बर्निंग इन एयर बिकॉज इट हैज़ अ लेयर ऑफ मैग्नीशियम ऑक्साइड व्हिच हिंडर्स द बर्निंग ऑफ मैग्नीशियम। सो नेक्स्ट इज बैलेंस्ड इक्वेशन लिखनी है फॉर हाइड्रोजन प्लस क्लोरीन gives HCl ठीक है। उन देखो कितना हाइड्रोजन H2 की है गैस प्लस Cl2 भी गैस है गिव्स HCl। उन बैलेंस करना है इधर भी H2 है इधर 1 है 2 लिखता Cl Ave2 हो गए ठीक है। नेक्स्ट इज बेरियम क्लोराइड प्लस एल्युमिनियम सल्फेट गिव्स एल्युमिनियम सल्फेट गिव्स बेरियम सल्फेट प्लस एल्युमिनियम क्लोराइड। और बेरियम क्लोराइड का क्या होंगे फॉर्मूला BaCl2 ठीक है प्लस एल्युमिनियम सल्फेट Al2SO4 bracket 3. So this gives barium sulfate BaSO4 plus aluminium chloride AlCl3. A minute. AlCl3 ठीक है। Next is sodium plus water gives sodium hydroxide plus hydrogen ठीक है। इनोवेटिक लेवन है sodium Na plus H2O water gives sodium hydroxide NaOH plus hydrogen ठीक है। ਹੁਣ ਇਹਨੂੰ ਵੀ बैलेंस कर लिए 1 1 1 1 H इधर 3 है इधर 2 है ठीक है। की ਕੀਤਾ ਅਸੀਂ ਇੱਥੇ ਹੋ ਗਏ 4 ਇੱਥੇ ਵੀ ਹੋ ਗਏ 4 2Na 2Na 4H2 4H2 2O 2O ठीक है। Next is balanced chemical equation with state symbols for the following reactions. So first is solution of barium chloride and sodium sulfate in water ठीक है। barium chloride BaCl2 in water aqueous आएगा नाल plus sodium sulfate Na2SO4 ये भी aqueous है ठीक है। to give insoluble means solid state barium sulfate and the solution मतलब aqueous of sodium chloride barium sulfate BaSO4 solid है plus NaCl aqueous ठीक है। Well, next is sodium hydroxide solution in water reacts with hydrochloric acid to produce sodium chloride solution and water. It's NaOH ठीक है aqueous है plus HCl ये भी aqueous है gives NaCl ये भी aqueous है plus H2O ठीक है ये liquid है। So next topic are the types of chemical reaction. So this we will do in the next video and thanks for watching. This was the introduction to this chapter, to the whole introduction to the title of this chapter. Next we will study about chemical reaction, further types of chemical reaction. Thanks for watching my video.